वाहिगुरु जी का खालसा वाहिगुरु जी की फतेह जी। अज 29/1/2022 ते दिन दे 4 बज गए, 4:30 ते चाह दा टाइम हो गया। गोल्डन तू पिया चाह? गुड्डा पतंग उड़ा रहे हैं इत्थे। अज असी वैक्सीनेशन हो रही है साढ़े इत्थे, ना सारे वैक्सीनेट किए जा रहे हैं बापू जी हुणी। बापू ये साढ़े लुगी सिंह अखां तो ब्लाइंड ने बापू जी, हुसैनपुरे तो लैके आए जिले तो। हाँ जी इस तरह के साढ़े बापू ने जिहड़े, उन्हां नूं सारयां नूं असीं वैक्सीनेट करन दी कोशिश आ साडी। पर धन्नवाद करदे हां खास करके स्टाफ दा, भैण हुणां दा, जिहड़े सारयां नूं वैक्सीनेशन करन लई आए ने। पहलां वी साढ़े 100 दे करीब मैंबरां नूं वैक्सीनेशन दोनों इंजैक्शन दोनों लग चुके थे, 100 के करीब बाकी रेंदे सीगे मैंबर बहुत सारे। तो फिर जॉइंट डीसी साहब साढ़े को आए थे विजिट कर कुछ दिन पहला, तो उन्होंने बेनती की थी, तो उन्होंने अज टीम भेजी है ये, है ना। तो अज सारे वैक्सीनेट किया जा रहा इतने, तुहानू भी बेनती है अपने आस पास ख्याल रखो, इंजैक्शन जरूर लवावो, क्योंकि कोविड एक बड़ी खतरनाक बीमारी आ। जदों हुंदी इस बार तां जिहड़ा हैगा कोविड दा वो बहुत वेरियंट आ जिहड़ा लाइट आ, पर जिहड़ा पहला मई च आया सी उदों वो बहुत खतरनाक सीगा जी। अप्रैल दे विच मई दे विच जिहड़ा आया सी उहदे विच साडे उस टाइम 100 तों वध बंदे पॉजिटिव होए सी, ते 11 मैंबरां दी उस टाइम डैथ हो गई सी साडे, ते मैं असीं आप खुद भी इनवैक्ट पॉजिटिव आ गए थे। बहुत परेशानी हुई सी, बड़ी तकलीफ हुई सी उस टाइम, जिंदगी मौत दे बिल्कुल नेड़े होकर वापस आई उस टाइम उन्होंने समय के। पर वाहेगुरु ने कृपा की सानू तंदुरुस्त किया सच्चे पातशाह ने। उस तों बाद असी भी, मेरे भी दो इंजैक्शन लग चुके आ, जिवें तुहानू दस्सिया 100 तों वध मैंबरां दे दोनों इंजैक्शन लग चुके सी। पर बहुत सारे मैंबर जिन्हां दे नाम एड्रैस जां उन्हां दे आधार कार्ड है नहीं सीगे, ते उस करके फिर उन्हां दे लग नहीं सी रहे। पर फिर डीसी साहब दे इन्फ्लुएंस नाल अज उन्हां ने मेरा आधार कार्ड लगा के गुरप्रीत सिंह वाला सारयां नूं उन्हां ने कहा भी आपां कोई गल नहीं, इंसानियत नूं उपर रख के आपां इह गल करांगे भी आपां सारयां नूं वैक्सीनेट कर लईए, है ना। इधर साडा दुर्लभ पासवान है ना जिहड़ा कल बापू जी नूं लैके आए सी, तुसीं देखिआ सी किहड़े हालात। दीपक फोन दे, रायकोट तो लैके आए थे, तो रायकोट टाली साहब गुरद्वारा साहब के बाहर है ना, ये जाए बिकी होना को माड़ा जहाँ तो 15 साल तो करीब। ये दुर्लभ भाई ठीक हो? ठीक है, ठीक है। अब हो गया ठीक, कृपा हो गया है, भगवान की कृपा हो गया। कल ਉਹਨਾਂ ਆਸ ਹਾਲਾਤ ਦੇ ਵਿੱਚ ਸੀਗਾ ਜਦੋਂ ਲੈ ਕੇ ਆਉਂਦਾ ਸੀ ਬਾਈ, ਅਤੇ ਆ ਦਾੜੀ 'ਤੇ ਵੀ ਤੁਸੀਂ ਦੇਖੋ ਜਟਾਵਾਂ ਕਿਵੇਂ ਬਣੀਆਂ ਹੋਈਆਂ ਸੀ ਨਾ। ਜਦੋਂ ਅਸੀਂ ਇਸ਼ਨਾਨ ਕਰਾਉਣ ਲੱਗੇ ਅਤੇ ਇੰਨਾ ਸਮਾਨ ਨਿਕਲਿਆ ਵੀਰ ਕੋਲੋਂ, ਉਹਨਾਂ ਦਸਤਾਰ ਦੇ ਥੱਲੇ ਜਟਾਵਾਂ ਸੀਗੀਆਂ 4-5 ਤਾਂ ਇਹਦੇ ਬਾਈ ਦੇ ਨਾ ਕੋਟੀਆਂ ਜੈਕਟਾਂ ਪਾਈਆਂ ਹੋਈਆਂ ਸੀਗੀਆਂ, ਆ ਦੇਖੋ ਜਟਾਵਾਂ ਦਾੜੀ ਦੇ ਵਿੱਚ ਸੀਗੀਆਂ। पहले एक जैकेट उतारी यही, फिर एक जैकेट होर सी वह लाही, फिर एक स्वेटर सी ना, स्वेटर उतारिया। स्वेटर उतारन तो बाद इन्हों की जेब के बेच ना जी एक जैकेट होर सी स्वेटर तो बाद दे बेच सच ये जैकेट उतारी, फिर स्वेट थले एक शर्ट पाई सी, उस जेब च पेन भरे हुए थे पूरे पेन, है ना। तो एडा दाढ़ी दे विच ते सिर दे विच इहदे जटावां दा गुच्छा बनिया होया सी बावी दे। तो फिर स्नान वगैरह कराउण तो बाद इह वीर इहनां ने जटां वगैरह साफ कीतियां सारियां, है ना, शेव कीती जूआं दा, घर बनिया पगियां। तो फिर ठीक होण लग गए थोड़ा, नहाउण नाल ही देखो फर्क पै गया इन्ना ज़्यादा, नहाउण धोण नाल ही
ਇਹਦੇ ਕੋਲੋਂ ਫਿਰ ਪੈਸੇ ਨਿਕਲੇ ਜੀ ਬਹੁਤ ਜਦੋਂ ਅੱਜ ਅਸੀਂ ਸਵੇਰੇ ਇਹਦੇ ਕੱਪੜੇ ਜਿਹੜੇ ਸੀਗੇ ਉਹ ਚੈੱਕ ਕੀਤੇ ਹੈ ਨਾ ਜੇ ਵੀ ਉਹਦੇ ਵਿੱਚ ਕਿੰਨੇ ਕੁ ਪੈਸੇ ਚੈੱਕ ਕੀਤੇ ਜਦੋਂ ਪੈਸੇ ਖੁੱਲ੍ਹੇ ਇੱਦਾਂ ਇਹ ਧੂਣੀ ਲਾਈ ਬੈਠਾ ਸੀ ਉੱਥੇ ਗਰਮੀਆਂ 'ਚ ਵੀ ਐਂ ਧੂਣੀ ਲਾ ਕੇ ਬੈਠਾ ਰਹਿੰਦਾ ਸੀ ਉੱਥੇ ਬਾਈ ਆਹ ਫਿਰ ਅੱਜ ਦੇ ਸਵੇਰੋਂ ਜਦੋਂ ਅਸੀਂ ਕੱਪੜੇ ਫੁੱਲਣੇ ਸ਼ੁਰੂ ਕੀਤੇ ਉਹਦੇ ਵਿੱਚੋਂ ਪੈਸੇ ਨਿਕਲਣੇ ਸ਼ੁਰੂ ਹੋਏ ਇੰਨੇ ਪੈਸੇ ਸੀਗੇ ਦੁਰਲਭ ਪਾਂਡੇ ਦੇ ਜੇਬਾਂ ਦੇ ਵਿੱਚੋਂ ਨੋਟਾਂ ਦੇ ਢੇਰ ਲੱਗ ਗਏ ਨਿਕਲ ਕੇ ਅਤੇ ਅੱਜ ਦੁਰਲਭ ਪਾਂਡੇ ਨੇ ਜਿਹੜਾ 15 ਸਾਲ ਦਾ ਜ਼ਿੰਦਗੀ ਦਾ ਵਕਤ ਉੱਥੇ ਨਰਕ ਵਰਗਾ ਕੱਟਿਆ ਪੈਸੇ ਹੋਣ ਦੇ ਬਾਵਜੂਦ ਵੀ ਨਾ ਕੰਮ ਨਹੀਂ ਆਇਆ ਪੈਸਾ ਅਤੇ ਲੋਕ ਉੱਥੇ ਜਿਹੜੀ ਇਹਨੂੰ ਅਸਲ 'ਚ ਮਦਦ ਚਾਹੀਦੀ ਸੀ ਉਹ ਕਰਨ ਦੀ ਬਜਾਏ ਇਹਨੂੰ ਕੋਈ 100 ਕੋਈ 200 ਕੋਈ 500 ਨੋਟ ਵੰਡਦਾ ਰਿਹਾ ਉੱਥੇ ਬੰਦੇ ਅਤੇ ਅੱਜ ਸਾਡੇ ਪਰਿਵਾਰ ਦੇ ਉਹ ਸੁੱਖਾ ਫੋਨ ਕਰੀ ਜਾਂਦਾ ਵਿੱਚ ਵਾਰ ਵਾਰ ਯਾਰ ਅਤੇ ਚਾਹ ਦਾ ਲੰਗਰ ਆ ਜਿਹੜਾ ਉਹ ਚੱਲ ਰਿਹਾ ਪੱਪੀ ਹੁਣ ਚਾਹ ਪੀ ਰਹੇ ਮਾਸਟਰ ਜੀ ਸਤਿ ਸ਼੍ਰੀ ਅਕਾਲ ਇਹ ਮਾਸਟਰ ਬਲਵਿੰਦਰ ਸਿੰਘ ਜੀ ਖਾ ਕੇ ਦਿੱਤਿਆ ਸਤਿ ਸ਼੍ਰੀ ਅਕਾਲ ਲੈ ਮਿਲਾ ਲੈਂਦੇ ਹਾਂ ਉੱਥੇ ਯਾਰ ਗੱਲ ਲਾ ਕੇ ਦਿੱਤਾ ਹਾਂਜੀ ਬਾਬਾ ਜੀ ਨਾ ਮੱਥਾ ਟੇਕਦੇ ਹਾਂ ਬਾਪੂ ਬਾਪੂ ਮੈਂ ਮੱਥਾ ਟੇਕਣਾ ਨਹੀਂ ਯਾਰ ਬਾਪੂ ਨਹੀਂ ਬਾਈ ਵੇਖੋ ਇਹਦੇ ਪਹੀਏ ਕੋਲੀ ਮੈਨੂੰ ਰੇਹੜੀ ਕੋਈ ਉਹ ਰੇਹੜੀ ਹੁਣੇ ਬਦਲ ਦਿੰਦੇ ਆ ਬਾਪੂ ਦੀ ਰੇਹੜੀ ਬਦਲ ਪਈ ਕਾਕਾ ਦੋ ਵਾਰੀ ਕਹਿਤਾ ਬਾਪੂ ਦੇ ਹੁਣੇ ਬਦਲਦੇ ਹੁਣੇ ਬਾਕੀ ਕੰਮ ਬਾਅਦ ਚ ਕਾਕਾ ਤੇਰੀ ਠੀਕ ਹੈ ਰੇਹੜੀ ਹਾਂਜੀ ਹਾਂ ਠੀਕ ਹੈ ਆ ਸ਼ੁਕਲੇ ਬਾਈ ਕੀ ਹਾਲ ਨੇ ਬਲੈਤੇ ਜਾਣਾ ਬਲੈਤੇ ਹੱਸ ਵੀ ਪਿਆ ਕਰ ਕਦੇ ਪੰਕੂ ਬੜਾ ਹੱਸਦਾ ਚਾਹ ਦਾ ਲੰਗਰ ਚੱਲ ਰਿਹਾ ਜੀ ਸਾਰੇ ਜਣੇ ਚਾਹ ਛੱਕ ਰਹੇ ਨੇ ਧਾਲੀਵਾਲ ਸਾਹਿਬ ਪੱਗ ਥੱਲੇ ਨੂੰ ਕਰ ਲਓ ਤਾਂ ਕੰਨਾਂ ਚੋਂ ਮੈਲ ਕੱਢਣ ਵਾਲੇ ਵਾਂਗੂ ਹੋਈ ਪਈ ਆ ਧਾਲੀਵਾਲ ਸਾਹਿਬ ਨੂੰ ਕਹਿ ਰਹੇ ਠੀਕ ਆ ਹਾਂ ਵੀ ਫੌਜੀ ਆ ਹੱਥ ਮਿਲਾਉਣਾ ਲੈ ਮਿਲਾ ਲੈਂਦੇ ਹੱਥ ਚਾਹ ਗਰਮ ਤੱਤੀ ਆ ਇਹਨੂੰ ਚਾਹ ਨਹੀਂ ਪਾ ਕੇ ਪੀ ਲਈ ਇਹਨੇ ਪੀ ਲਈ ਫੌਜੀ ਆ ਤੂੰ ਹੋਰ ਨਹੀਂ ਪੀਣੀ ਉਹ ਫੌਜੀ ਆ ਫੌਜੀ ਦੇਖੋ ਜੀ ਸਾਡਾ ਕਿੰਨਾ ਸੋਹਣਾ ਲੱਗਦਾ ਹਾਂ ਫੌਜੀ ਆ ਕਿਵੇਂ ਆ ਕੀ ਹਾਲ ਨੇ ਆ ਕਿਵੇਂ ਆ ਚਾਹ ਪੀ ਲਈ ਹੋਰ ਪੀਣੀ ਆ ਕਿੰਨੀ ਪੀਣੀ ਆ ਹੋਰ ਦੋ ਕੱਪ ਠੀਕ ਆ ਦੇ ਦਿੰਦੇ ਹਾਂ ਫਿਰੋਜ਼ ਖਾਨੇ ਦਾ ਨਾਂ ਆਰਤੀ ਦਾ ਮੂੰਹ ਫੇਰ ਅੱਜ ਪੈਂਗਾ ਆਰਤੀ ਅੱਜ ਫੇਰ ਇਹ ਹੱਸ ਪੀ ਮਲੋਟ ਵਾਲੀ ਆਰਤੀ ਹੱਸ ਪੀ ਲਿਆ ਤੇਰੇ ਹਫ਼ਤੇ ਮੈਂ ਨਾ ਉਹ ਰੱਖਿਆ ਲੈ ਫੜ ਕਰ ਤੇਰਾ ਬੀਪੀ ਠੀਕ ਹੋ ਜਾਊਗਾ ਲਿਆ ਗਟੋਲੀ ਨਾ ਇਹ ਖਾਇਆ ਕਰ ਤੇਰਾ ਬੀਪੀ ਠੀਕ ਹੋ ਜਾਊਗਾ ਇਹਦੇ ਨਾਲ ਬਾਬਿਆਂ ਨੇ ਤੈਨੂੰ ਮੰਤਰ ਪੜ੍ਹ ਕੇ ਦਿੱਤੀ ਆ ਇਹ ਜਾਣਾ ਵਾ ਪਿੰਡ ਜਾਣਾ ਚੱਲ ਠੀਕ ਆ ਭੇਜ ਦਿੰਦੇ ਭੈਣੇ ਠੀਕ ਆ ਦੋ ਸੂਟ ਲੈ ਆਇਆ ਪਹਿਲਾਂ ਜਾ ਕੇ ਮੇਰੇ ਨਾਲ ਟੋਪੀ ਲੈ ਆਇਆ ਫਿਰ ਚਲੀ ਜਾਈ ਠੀਕ ਆ ਉਹਦੇ ਡੈਡੀ ਨੂੰ ਫੋਨ ਕਰ ਇਹਨੂੰ ਕਿ ਆਵੇ ਬਈ ਲੈ ਕੇ ਜਾ ਪੱਟੀ ਕਿੰਨੀ ਕੁ ਰਹਿ ਗਈ ਹੁਣ ਆਉਣ ਵਾਲੀ ਥੋੜ੍ਹੀ ਜਿਹੀ ਰਹਿ ਗਈ ਬਸ ਫਿਰ ਥੋੜ੍ਹੇ ਕਿ ਦਿਨ ਰਹਿ ਗਏ ਮੇਰੀ ਧੀ ਨੇ ਚਲੇ ਜਾਣਾ ਫਿਰ ਆਰਤੀ ਨੂੰ ਅਸੀਂ ਯਾਦ ਕਰਿਆ ਕਰਾਂਗੇ ਵੀ ਯਾਰ ਉਹ ਆਰਤੀ ਹੁੰਦੀ ਸੀ ਮਲੋਟ ਵਾਲੀ ਕਿੰਨੀਆਂ ਗੱਲਾਂ ਸੁਣਾਉਂਦੀ ਹੁੰਦੀ ਸੀ ਕਿੰਨੀਆਂ ਗੱਲਾਂ ਕਰਦੀ ਹੁੰਦੀ ਸੀ ਹੈਂ ਮੈਂ ਕਿਆ ਕਰਾਂ ਇੱਕੋ ਹੀ ਟੋਪੀ ਰਹਿ ਗਈ ਤੇਰੇ ਕੋਲੇ ਹੁਣੀ ਦਵਾਉਂਗਾ ਓਏ ਬੱਚਿਆਂ ਨੇ ਟੋਪੀਆਂ ਮੰਗਾ ਕੇ ਧੀਰੂ ਨੂੰ ਕਹੀਂ ਉੱਪਰ ਮੇਰੇ ਕਮਰੇ 'ਚ ਪਈਆਂ ਇਹਦੇ ਵਾਲੀਆਂ ਟੋਪੀਆਂ ਬੱਚਿਆਂ ਵਾਲੀਆਂ ਸੋਹਣੀ ਜਿਹੀ ਟੋਪੀ ਲਿਆ ਕੇ ਦਊਗਾ ਧੀਰੂ ਵੀਰੇ ਕਹੀਂ ਉਹਨੂੰ ਮੰਗਾ ਦੇਣਾ ਆਰਤੀ ਤੇਰੇ ਨਾਲ ਵਾਅਦਾ ਕੀਤਾ ਦੋ ਸੂਟ ਵੀ ਲਿਆ ਕੇ ਦੇਂਗੇ ਸੋਰੀ ਮੇਰਾ ਟਾਈਮ ਨਹੀਂ ਲੱਗਿਆ ਜੇ ਅੱਜ ਟਾਈਮ ਲੱਗ ਗਿਆ ਤਾਂ ਅੱਜ ਚੱਲੀਏ ਸ਼ਾਮ ਨੂੰ ਚੱਲਦੇ ਹਾਂ ਫਿਰ ਨਾਲੇ ਬਰਗਰ ਖਾ ਕੇ ਆਵਾਂਗੇ ਇਹਨਾਂ ਨੂੰ ਨਹੀਂ ਲੈ ਕੇ ਜਾਣਾ ਗੋਲਡਨ ਉਹਨਾਂ ਨੂੰ ਹੈ ਨਾ ਲੈ ਕੇ ਚੱਲੀਏ ਗੋਲਡਨ ਨੂੰ ਨਹੀਂ ਲੈ ਕੇ ਜਾਣਾ ਤੂੰ ਅਤੇ ਮੈਂ ਹੋਰ ਕੌਣ ਉਹਨੂੰ ਲੈ ਚੱਲੀਏ ਸੰਦੀਪ ਨੂੰ ਉਹਨੂੰ ਵੀ ਲੈਂਦੀ ਪਿਆਰੇ ਨੂੰ ਇਹਨੂੰ ਲੈ ਜੀ ਫੌਜੀ ਨੂੰ ਫੌਜੀ ਨੂੰ ਲੈ ਜਾ ਫੌਜੀ ਬਰਗਰ ਖਾਣਾ ਬਰਗਰ ਖਾਣਾ ਬਰਗਰ ਚੱਲਦੇ ਹਾਂ ਸ਼ਾਮ ਨੂੰ ਬਰਗਰ ਖਾ ਕੇ ਆਵਾਂਗੇ ਠੀਕ ਆ ਬਾਈ ਜੀ
रेडियो बदल के देना। अज साडे बहुत ही खास अजीब मित्र साडा बिक्की भी आया है, बिक्की ढाली वाल जी, कनेडा रहिंदा वा वैसे भाई साडा छोटा भरा, ते हुण आया होया वा। इहने सोहरा साहब की डैथ हो गई सीगी, उत्थे वी असीं जाके आए सी, ते साडे अंकल जी गुरमेल सिंह जी ढाली वाल साहब, बहुत वधिया जीवन इन्होंने अपना बतीत किया, एक चंगे सोच ते चंगी समाज दे विच सेवा करन वाले इंसान बजुर्ग ने। हुण साडे बापू जी हुण ज़्यादा टाइम हुण ਇੱਦਾਂ ਹੀ ਆ, ਬਸ ਰੈਸਟ ਹੀ ਨੇ, ਹੈ ਨਾ ਬਾਪੂ ਜੀ? ਹੁਣ ਸਿਹਤ ਕਿੱਦਾਂ ਰਹਿੰਦੀ ਆ? ਠੀਕ ਹੈ। ਠੀਕ ਆ। ਹੁਣ ਅਤੇ ਹੁਣ ਤੁਸੀਂ ਉੱਥੇ ਕਿੰਨਾ ਕੁ ਟਾਈਮ ਲਾ ਕੇ ਆਉਂਦੇ ਹੋ? ਇੱਥੇ ਜ਼ਿਆਦਾ ਟਾਈਮ ਲੱਗ ਗਿਆ, ਕੋਵਿਡ ਕਰਕੇ ਵੀ ਥੋੜ੍ਹਾ ਜਿਹਾ ਹੋ ਗਿਆ ਨਾ, ਫਲਾਈਟਾਂ ਬੰਦ ਸੀ। ਫਲਾਈਟਾਂ ਬੰਦ ਰਹੀਆਂ। ਚਲੋ ਵਾਹਿਗੁਰੂ ਤਕੜੇ ਕਰਨ ਤੁਹਾਨੂੰ, ਤੰਦਰੁਸਤੀ ਬਖਸ਼ੇ। ਸਾਡੇ ਕੋਲ ਪਹਿਲਾਂ ਵੀ ਅੰਕਲ ਗੇੜੇ ਮਾਰ ਗਏ ਸੀ, ਪਹਿਲਾਂ ਵਿੱਕੀ ਅੱਜ ਆਇਆ ਕਿ ਮੇਰਾ, ਆਪਾਂ ਵੀ ਹੁਣ ਐਕਟਿੰਗ ਮੈਨੂੰ 8-9 ਸਾਲਾਂ ਬਾਅਦ ਮਿਲੇ ਹੋਵਾਂਗੇ। 11 ਸਾਲਾਂ ਬਾਅਦ ਮਿਲੇ ਹਾਂ, ਕਿਉਂਕਿ ਵੀ ਬਾਹਰ ਸੀ ਕਨੇਡਾ, ਉੱਥੇ ਸਰੀ ਦੇ ਵਿੱਚ ਆ, ਅਤੇ ਸੱਚੇ ਪਾਤਸ਼ਾਹ ਨੇ ਇਹਨੂੰ ਵੀ ਬਹੁਤ ਹੀ ਚੰਗਾ ਪਰਿਵਾਰ ਮਹਾਰਾਜ ਨੇ ਬਖਸ਼ਿਆ ਹੋਇਆ, ਅਤੇ ਇੱਕ ਚੰਗੀ ਮਿਹਨਤ ਕਰਨ ਵਾਲੇ ਇਨਸਾਨ ਆ ਸਾਡੇ ਭਰਾ। ਅਤੇ ਅੱਜ ਅਸੀਂ ਸਾਡੇ ਸੁਪਨਿਆਂ ਦੇ ਘਰ ਵਿੱਚ ਵੈਕਸੀਨੇਸ਼ਨ ਦੇ ਕਰਕੇ ਚੱਲਦਿਆਂ ਲਾਏ ਹੋਏ। ਬਾਪੂ ਸਤਿ ਸ਼੍ਰੀ ਅਕਾਲ। ਇਹ ਦੇਖੋ ਜੀ, ਬਾਪੂ ਜੀ ਇਹਨਾਂ ਦੀਆਂ ਅੱਖਾਂ, ਬਾਪੂ ਜੀ ਕਿਸੇ ਟਾਈਮ ਬਲਾਈਂਡ ਸੀ, ਪਰ ਅੱਜ ਬਾਪੂ ਕਾਕੇ ਬਾਬੇ ਦੀਆਂ ਅੱਖਾਂ ਬਣਿਆ ਹੋਇਆ। ਦੇਖੋ ਇਹ ਹੱਥ ਦੇ ਵਿੱਚ ਹੱਥ ਫੜਿਆ ਹੋਇਆ ਨਾ ਜਿਹੜਾ, ਇਹ ਬੜੀ ਆਪਣੇ ਆਪ ਦੇ ਵਿੱਚ ਹੀ ਇੱਕ ਮਿਸਾਲ ਆ। ਰਾਮ ਪ੍ਰਕਾਸ਼ ਬਾਪੂ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਬਸ ਇੰਨੀਆਂ ਕਿ ਸਾਡੀਆਂ ਬੇਨਤੀਆਂ ਜੀ, ਇੰਨੀਆਂ ਕਿ ਸਾਰਿਆਂ ਨੂੰ ਜਾਣਕਾਰੀਆਂ ਸਾਂਝੀਆਂ ਕਰਨੀਆਂ ਸੀਗੀਆਂ, ਵੈਕਸੀਨੇਸ਼ਨ ਜ਼ਰੂਰ ਕਰਾਓ। ਅੱਜ ਸਾਡੇ ਪਰਿਵਾਰ 'ਚ ਵੀ ਵੈਕਸੀਨੇਟ ਹੋ ਰਹੇ ਨੇ ਸਾਰੇ, ਅਤੇ ਤੁਸੀਂ ਵੀ ਜ਼ਰੂਰ ਵੈਕਸੀਨੇਸ਼ਨ ਕਰਵਾਓ ਆਪਣੇ ਆਪ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।